ਟਰਕੀ ਹੈ, ਸਿਰੇ ਵਾਲਾ ਟਰਕੀ ਜਨਾਨੀਆਂ ਦਾ, ਇਹਨੇ ਇੱਥੇ ਵੋਟਾਂ ਮੰਗਣਾ, ਇਹਨੇ ਲੈਣਾ ਕੀ ਹੈ? ਇੱਥੋਂ ਕੱਖ ਨੀ ਮਿਲਿਆ ਇਹਨੂੰ, ਠੀਕ ਹੈ ਨਾ? ਇਹਨੂੰ ਜੁੱਤੀਆਂ ਮਿਲਣੀਆਂ ਇੱਥੋਂ, ਇਹ ਕਿੱਥੋਂ ਉੱਠ ਕੇ ਇੱਥੇ ਆ ਗਿਆ? ਇਹਨੂੰ ਪੁੱਛਣ ਵਾਲਾ ਹੋਵੇ, ਜੇ ਕਿਸੇ ਦੇ ਘਰ ਚ ਕੁਛ ਹੋ ਜਾਏਗਾ ਅਸੀਂ ਉੱਥੇ ਉੱਠ ਕੇ ਜਾਵਾਂਗੇ? ਇਹ ਆਪਣੇ ਇਲਾਕੇ ਜਾ ਕੇ ਕਿੰਨੇ ਕੁ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ? ਪੂਰੀ ਬਸਤੀ ਸਰਕਾਰ ਰੋਕ ਨਹੀਂ ਸਕਦੀ, ਇਹ ਲੋਕਤੰਤਰ ਆ। ਨਹੀਂ, ਇਹ ਪ੍ਰਵਾਸੀ ਲੋਕ ਵੀ ਆਏ ਨੇ, ਕੁਛ ਇਹਨਾਂ ਦਾ ਪੰਜਾਬੀ ਵੀ ਆਏ ਆ, ਪੰਜਾਬੀ ਲੇਡੀਜ਼ ਵੀ ਆਈਆਂ ਨੇ। ਦੀਪਕ ਪਾਸਵਾਨ ਆਏ, ਉਹਨੇ ਕਿਹਾ ਕਿ ਆਪਾਂ ਯੂਪੀ ਬਿਹਾਰ ਦੇ ਵਾਲੇ ਤੁਹਾਨੂੰ ਪਜਾ ਦੇਣਾ ਇੱਥੋਂ, ਤੁਹਾਨੂੰ ਇਹ ਕਹਿੰਦੇ ਅਸੀਂ ਜਲੰਧਰ ਦਾ ਪੋਚੜਾ। ਚੰਨੀ ਸਾਹਿਬ ਸੀਐਮ ਰਹੇ ਆ ਨਾ, ਉਸੇ ਸਰਕਾਰ ਦੇ ਵਿੱਚ ਸਕੋਲਰਸ਼ਿਪ ਦਾ ਘੁਟਾਲਾ ਹੋਇਆ, ਚੰਨੀ ਸਾਹਿਬ ਸੀਐਮ ਰਹੇ ਆ, ਉਸ ਟੌਪਿਕ ਦੇ ਅੱਜ ਇੱਕ ਬਿਆਨ ਦਵਾ ਦਿਓ, ਫਿਰ ਇਹ ਵਿਰੋਧ ਬੰਦ ਕਰ ਦਿਆਂਗੇ। ਜਨਾਨੀਆਂ ਦਾ, ਇਹਨੇ ਇੱਥੇ ਵੋਟਾਂ ਮੰਗਣਾ, ਇਹਨੇ ਲੈਣਾ ਕੀ ਹੈ? ਇੱਥੋਂ ਕੱਖ ਨੀ ਮਿਲਿਆ ਇਹਨੂੰ, ਠੀਕ ਹੈ ਨਾ? ਇਹਨੂੰ ਜੁੱਤੀਆਂ ਮਿਲਣੀਆਂ ਇੱਥੋਂ, ਇਹ ਕਿੱਥੋਂ ਉੱਠ ਕੇ ਇੱਥੇ ਆ ਗਿਆ? ਇਹਨੂੰ ਪੁੱਛਣ ਵਾਲਾ ਹੋਵੇ, ਜੇ ਕਿਸੇ ਦੇ ਘਰ ਚ ਕੁਛ ਹੋ ਜਾਏਗਾ ਅਸੀਂ ਉੱਥੇ ਉੱਠ ਕੇ ਜਾਵਾਂਗੇ? ਇਹ ਆਪਣੇ ਇਲਾਕੇ ਜਾ ਕੇ ਕਿੰਨੇ ਕੁ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ? ਪੂਰੀ ਬਸਤੀ ਸਰਕਾਰ ਰੋਕ ਨਹੀਂ ਸਕਦੀ, ਇਹ ਲੋਕਤੰਤਰ ਆ। ਨਹੀਂ, ਇਹ ਪ੍ਰਵਾਸੀ ਲੋਕ ਵੀ ਆਏ ਨੇ, ਕੁਛ ਇਹਨਾਂ ਦਾ ਪੰਜਾਬੀ ਵੀ ਆਏ ਆ, ਪੰਜਾਬੀ ਲੇਡੀਜ਼ ਵੀ ਆਈਆਂ ਨੇ। ਦੀਪਕ ਪਾਸਵਾਨ ਆਏ, ਉਹਨੇ ਕਿਹਾ ਕਿ ਆਪਾਂ ਯੂਪੀ ਬਿਹਾਰ ਦੇ ਵਾਲੇ ਤੁਹਾਨੂੰ ਪਜਾ ਦੇਣਾ ਇੱਥੋਂ, ਤੁਹਾਨੂੰ ਇਹ ਕਹਿੰਦੇ ਅਸੀਂ ਜਲੰਧਰ ਦਾ ਪੋਚੜਾ। ਚੰਨੀ ਸਾਹਿਬ ਸੀਐਮ ਰਹੇ ਆ ਨਾ, ਉਸੇ ਸਰਕਾਰ ਦੇ ਵਿੱਚ ਸਕੋਲਰਸ਼ਿਪ ਦਾ ਘੁਟਾਲਾ ਹੋਇਆ, ਚੰਨੀ ਸਾਹਿਬ ਸੀਐਮ ਰਹੇ ਆ, ਉਸ ਟੌਪਿਕ ਦੇ ਅੱਜ ਇੱਕ ਬਿਆਨ ਦਵਾ ਦਿਓ, ਫਿਰ ਇਹ ਵਿਰੋਧ ਬੰਦ ਕਰ ਦਿਆਂਗੇ। ਟਰਕੀ ਹੈ, ਸਿਰੇ ਵਾਲਾ ਟਰਕੀ ਜਨਾਨੀਆਂ ਦਾ, ਇਹਨੇ ਇੱਥੇ ਵੋਟਾਂ ਮੰਗਣਾ, ਇਹਨੇ ਲੈਣਾ ਕੀ ਹੈ? ਇੱਥੋਂ ਕੱਖ ਨੀ ਮਿਲਿਆ ਇਹਨੂੰ, ਠੀਕ ਹੈ ਨਾ? ਇਹਨੂੰ ਜੁੱਤੀਆਂ ਮਿਲਣੀਆਂ ਇੱਥੋਂ, ਇਹ ਕਿੱਥੋਂ ਉੱਠ ਕੇ ਇੱਥੇ ਆ ਗਿਆ? ਇਹਨੂੰ ਪੁੱਛਣ ਵਾਲਾ ਹੋਵੇ, ਜੇ ਕਿਸੇ ਦੇ ਘਰ ਚ ਕੁਛ ਹੋ ਜਾਏਗਾ ਅਸੀਂ ਉੱਥੇ ਉੱਠ ਕੇ ਜਾਵਾਂਗੇ? ਇਹ ਆਪਣੇ ਇਲਾਕੇ ਜਾ ਕੇ ਕਿੰਨੇ ਕੁ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ? ਪੂਰੀ ਬਸਤੀ ਸਰਕਾਰ ਰੋਕ ਨਹੀਂ ਸਕਦੀ, ਇਹ ਲੋਕਤੰਤਰ ਆ। ਨਹੀਂ, ਇਹ ਪ੍ਰਵਾਸੀ ਲੋਕ ਵੀ ਆਏ ਨੇ, ਕੁਛ ਇਹਨਾਂ ਦਾ ਪੰਜਾਬੀ ਵੀ ਆਏ ਆ, ਪੰਜਾਬੀ ਲੇਡੀਜ਼ ਵੀ ਆਈਆਂ ਨੇ। ਦੀਪਕ ਪਾਸਵਾਨ ਆਏ, ਉਹਨੇ ਕਿਹਾ ਕਿ ਆਪਾਂ ਯੂਪੀ ਬਿਹਾਰ ਦੇ ਵਾਲੇ ਤੁਹਾਨੂੰ ਪਜਾ ਦੇਣਾ ਇੱਥੋਂ, ਤੁਹਾਨੂੰ ਇਹ ਕਹਿੰਦੇ ਅਸੀਂ ਜਲੰਧਰ ਦਾ ਪੋਚੜਾ। ਚੰਨੀ ਸਾਹਿਬ ਸੀਐਮ ਰਹੇ ਆ ਨਾ, ਉਸੇ ਸਰਕਾਰ ਦੇ ਵਿੱਚ ਸਕੋਲਰਸ਼ਿਪ ਦਾ ਘੁਟਾਲਾ ਹੋਇਆ, ਚੰਨੀ ਸਾਹਿਬ ਸੀਐਮ ਰਹੇ ਆ, ਉਸ ਟੌਪਿਕ ਦੇ ਅੱਜ ਇੱਕ ਬਿਆਨ ਦਵਾ ਦਿਓ, ਫਿਰ ਇਹ ਵਿਰੋਧ ਬੰਦ ਕਰ ਦਿਆਂਗੇ। ਲੋਕਾਂ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਨੇ ਲੋਕ।